अस्सलाम वालेकुम दोस्तों, मैं थोड़ा मेजबान मुहम्मद जावेद तो तुम देखते पे यूट्यूब चैनल साडा देश पंजाब टीवी। जिवें कि मैं रोज़ वीरां लई कोशिश करना खूबसूरत से जनाब बेहतरीन वीडियो लैके हाजिर हूँ अपने वीरां ते भरावां ते दोस्तों लई। जिहड़ी अज वीडियो लैके हाजिर होया जनाबे लई जट जिमीदार बंदे ने भाई रे, भाई रां दे घर दी कोई दोस्तों व्यापार दी नहीं, माशाल्लाह दूसरा सूआ डिलीवर कीता है, विच्चे चवाई करावांगा अपने वीरां ते भरावां ते दोस्तां लई तसलियां करावांगा। सिर ओरिजिनल मोनी है, तोता बोधी ओ जेनुइन उपर है, चालर तुन और प्रिंट और थन माशाल्लाह बड़ा पावर वाला लग्या है, मझा तरह काला शाह और हर चीज़ मेरे वीरां ते दोस्तां दे सामने और तसलियां कर लैन। हाइट बड़ी गां दी, नाम बड़ी मुल अल्लाह दे हुक्म नाल भाई नूं कहने पक्के जे करी व्यापारियां वाले ना करी आंढ गुआंढ दे वी मुल विच कर ली, वह मुल भाई करेगा जिन्हें तो उन्हें जानवर वेचना है अल्लाह के फजलों करम नाल। इंशाल्लाह ताला जानवर का रेट भी पसंद आएगा, भरावान नूं जानवर भी पसंद आएगा, बाकी सौदे नसीबा दे ने लैण दे मुकदरा दा है, पर जानवर की कमी कुताई नहीं छड़ांगे और इंशाल्लाह ताला हर गल दी तसलियां करावांगे। तुहानू फिर मेरे भरा देखते पे ने कोई लत कोई नहीं, कोई वाह कोई नहीं, इधरों लत छिकदी कोई नहीं और हाइट कद काठ बच्ची का बिल्कुल पूरा और उम्रों भी माशाल्लाह दूसरा सू है और हर चीज़ ने मेरे वीरां तसलियां कर लिया ने। मगर दोस्तों बच्ची है भाई कह रहा है कि दूसरे सूए पहले सूए की बच्ची कोले खड़ी है, जानवर तसली ना दिखा दिता है, तीन तीन इंच पट्टा च बाहर कढ़ी फिरती है, चुपण तो बाद अल्लाह के हुक्म नाल नहीं नुचड़ जाएगी जिवें निब्बू नुचड़ जाता है। ये भाई कहिंदा कोई गोश्त वाला वाना नहीं भाई, आंदा कि मेरे जानवर का दुध वाला है, तो अल्लाह के हुक्म नाल दुध जिहड़ा वीरां दा लिजाएगा याद करेगा पिछले सूए की आ बच्ची पहले दी और दूसरे सूए फिर माशाल्लाह बच्ची दिती है बहन ने और यह बच्ची भी चोलस्तानी के विच क्रास है, जिनी ये बच्ची क्रास उन्नी ये बच्ची क्रास है और मेरे वीर देख लैन माशाल्लाह भाई ने बच्ची भी बहुत तगड़ी लक जिड़ी गां दे और हर गल दी तसलियां करा रहा मैं अपने भरावां नूं, कोई गल रहन नहीं दे दी और माशाल्लाह हाइट गां दी बड़ी, कद बड़ा, लाम बड़ी और हर चीज़ दियाँ तसलियां करा रहा, वादा नज़र जानवर आ रहा है और लैन देन नसीबां दा सौदा नाल मुकदरां दे। मैं फिर भी वीरां नूं कहिंदा पिया जानवर की चवाई तां कराई दी है, जानवर के दुध तो लैके सील साउ तो लैके थणा की हर गल की तसली हो जाती है वीरे, एक थण पसमा के एक बार बन दे, एक थण ना छवाई ना लैदा लैदा थणा पसमा के ना बाद चैंड तो छड़ दी बच्ची ने, बच्ची माशाल्लाह एड्डी तगड़ी बाई दुध रजवा करे बच्ची ने छड़ा रहा, बच्ची माशाल्लाह बहुत तगड़ी है और वादा जरा लवा बच्चा होंगे दस पंद्रह दिनों का नज़र आ जाता है, गां इन्ने दिनों की सूई है बई कहना दसवां के पंद्रवें दिन है, तो माशाल्लाह बच्ची बहुत तकड़ी है और इंशाल्लाह तला जानवर पसंद आएगा और कद काठ बड़ा बच्ची का, पहले सूए वाली भी खीरो खीरी बच्ची तो लक तो आँदी पी गां अद च आँदी पीए, यह भी माशाल्लाह बच्ची एडे ही कद करेगी माँ जिदा जो पसम जाए ना छोटे भरा उद बन दी अगे ही बच्चा। मेरे भरा थान वेख लैन कैमरे की नज़र के सामने एक जहाँ पसमान मुठ मुठ के रोक रोक दे, छोटे वीरे ना बाल्टी मुद्दी करके विखा दी है अगे कैमरे चल उठ बह जन बह लगे हूँ कर मुद आइया ने पता लग जा चल हूँ चोनी शुरू कर अल्लाह याद कर। जिन्ना भाई कहना गाड़ी चाहना पछाड़ी चमूमन गावं दाड़ी ज्यादा होंगी जी नस्लों च फ्रीजिया ने इन्होंने थान चारों एक बराबर ही होंगे ने, कोई गां है जिंदा गाड़ी पछाड़ी च फर्क पवे, नहीं तो इस क्रास के चोलस तो फ्रीजन चोलस्तानी तो फ्रीजन क्रास की तुहीन है कि गाड़ी गावं देसिया तरह खनी हो पछाड़ी थोड़ी होना, अल्लाह के हुक्म बड़ा कमाल का चुहा भी कमाल का और दुध भी अल्लाह के हुक्म मेरे वीर के सामने आ गया, गोडे च लै ला गोडे वीर चो टेंशन ना लै गां का कद एदा कि वीर गोडे च लैके बाल्टी चोनी पैंती भी है, ये नहीं कि टिडे जे कद ही होवे असीं भाइयां नूं कहीए कि बहुत वड्डा कद नहीं,
ਗਾਂ ਦੀ ਹਾਈਟ ਇੰਨੀ ਹੈ ਕਿ ਦੂਰੋਂ ਕੈਮਰਾ ਲਾਈਏ ਤਾਂ ਦੱਸਦੀ ਪਈ ਹਾਈਟ ਗਾਂ ਦੀ। ਜੱਟ ਜ਼ਿਮੀਂਦਾਰ ਬੰਦਾ ਭਾਈ ਹੋਰੀ, ਵਪਾਰ ਦੀ ਨਹੀਂ ਦੋਸਤੋ ਬਾਈ ਤਾਂ ਕਰਦੀ ਹੈ, ਜਾਨਵਰ ਮੇਰੇ ਭਰਾਵਾਂ ਦੇ ਸਾਹਮਣੇ। ਪੱਕੇ ਜੇ ਬਾਈ ਨੂੰ ਕਿਹਾ ਮੁੱਲ ਕਰੀ, ਉਹ ਕਰੀ ਕਿ ਜਿਹੜਾ ਲੈ ਲੈਣਾ। ਤਾਰੀਫ ਕੋਈ ਉਹਦੇ ਜਾਨਵਰ ਦੀ ਡਿਟੇਲ ਨਾਲ ਦੱਸਿਆ ਹੈ, ਕੱਦ ਤੋਂ ਲੈ ਕੇ ਥੜਾਂ ਤੋਂ ਲੈ ਕੇ ਜਾਨਵਰ ਦੀ ਉਮਰ ਤੋਂ ਲੈ ਕੇ ਬੱਚੇ ਤੋਂ ਲੈ ਕੇ ਹਰ ਗੱਲ ਦੱਸੀ ਹੈ, ਕਿਉਂਕਿ ਉਹਦੇ 'ਚ ਮੇਰੇ ਵੀਰਾਂ ਨੂੰ ਪਤਾ ਚੱਲਦਾ ਦੁੱਧ ਵੀ ਮਾਸ਼ਾਅੱਲਾ ਸਫੈਦ ਹੈ। ਹਾਲੇ ਦੋ ਥਣ ਬਾਈ ਚੋਈ ਜਾਂਦਾ ਬਾਲਟੀ ਜਿਹੜੀ, ਮਾਸ਼ਾਅੱਲਾ ਵੱਛੀ ਨੇ ਨੇੜੇ ਗਾਂ ਨੇ ਲਾ ਦਿੱਤੀ ਹੈ, ਦੋ ਥਣ ਬਾਈ ਚੋਈ ਜਾਂਦਾ। ਸੋਹਣਾ ਚੁਆ ਗਾਂ ਦਾ, ਬੜਾ ਸੋਹਣਾ ਚੁਆ ਹੈ ਮਾਸ਼ਾਅੱਲਾ। ਔਰ ਮੈਂ ਆਪਣੇ ਭਰਾਵਾਂ ਦੱਸਿਆ, ਬਾਈ ਕਹਿੰਦਾ ਕਿ ਆਪਣੇ ਘਰ ਦੀ ਭਾਈ ਕੋਈ ਵਪਾਰ ਦੀ ਨਹੀਂ, ਪਿਛਲਾ ਸੂਆ ਵੀ ਪੀਤਾ ਪੂਰਾ, ਹੁਣ ਮਾਸ਼ਾਅੱਲਾ ਇਹ ਸੂਆ ਵੀ 15 ਦਿਨ ਹੋ ਗਿਆ ਸੂਈ ਨੂੰ, ਅਤੇ ਕਹਿੰਦੇ ਨੇ ਦੁੱਧ ਜਿਹੜਾ ਅੱਲਾਹ ਦੇ ਹੁਕਮ ਨਾਲ ਭਰਾਵਾਂ ਦੇ ਅੱਗੇ ਆ ਜਾਏਗਾ ਤਾਂ ਨਿੰਬੂ ਤਰ੍ਹਾਂ ਨੁੱਛੜ ਜਾਂਦੀ ਵੈੜ। ਬਾਈ ਨੇ ਇਹ ਵੀ ਗੱਲ ਕੀਤੀ ਹੈ, ਗਾੜੀ ਪਛਾੜੀ 'ਚ ਕੋਈ ਐਡਾ ਜ਼ਿਆਦਾ ਫਰਕ ਕੋਈ ਨਹੀਂ, ਬੜੀ ਨਸਲ ਜ਼ਾਤ ਵਾਲਾ ਜਾਨਵਰ ਹੈ, ਮੇਰੇ ਭਰਾਵਾਂ ਦੇ ਸਾਹਮਣੇ ਉਹ ਵੀ ਮੇਰੇ ਭਰਾਵਾਂ ਦੀ ਨਜ਼ਰ ਤੋਂ ਚੱਲਣੀ, ਅੱਲਾਹ ਦੇ ਹੁਕਮ ਨਾਲ ਤਸੱਲੀਆਂ ਕਰਾਈ ਦੀਆਂ ਨੇ ਭਰਾਵਾਂ ਦੀਆਂ, ਕਿਉਂਕਿ ਕੋਈ ਗੱਲ ਰਹਿਣ ਨਹੀਂ ਦੇਈਦੀ ਉਹਦੇ 'ਚ ਕਿ ਸਾਡੀ ਜ਼ਿੰਮੇਵਾਰੀ ਸਾਰੀਆਂ ਗਰੰਟੀਆਂ ਨਾਲ ਭਰਾਵਾਂ ਨੇ ਜਾਨਵਰ ਲੈਣਾ, ਫਿਰ ਸਾਡੀਆਂ ਅਗਰ ਤਸੱਲੀਆਂ ਨਾ ਹੋਣ, ਜਾਨਵਰ ਚੰਗਾ ਨਾ ਹੋਵੇ ਤਾਂ ਤੁਹਾਡਾ ਵੀਰ ਨੇ ਕਦੇ ਵੀਡੀਓ 'ਤੇ ਨਹੀਂ ਲਾਇਆ। ਵੀਡੀਓ 'ਤੇ ਮੈਂ ਆਪਣੇ ਭਰਾਵਾਂ ਵਾਸਤੇ ਲੈ ਕੇ ਵੀ ਜਾਨਵਰ ਆਪਣੇ ਵੀਰਾਂ ਵਾਸਤੇ ਉਹ ਹਾਜ਼ਰ ਹੁੰਦਾ ਕਿ ਜਿਹੜਾ ਹਰ ਨੁੱਕਰ ਤੋਂ ਪੂਰਾ ਹੋਵੇ ਔਰ ਨਸਲ ਜ਼ਾਤ ਵੱਲੋਂ ਚੰਗਾ ਹੋਵੇ, ਔਰ ਜਿਹੜਾ ਕਰਾਸ ਨਸਲ ਜ਼ਾਤ ਵੱਲੋਂ ਚੰਗੀ ਕਰਾਸ ਹੋਵੇ। ਇਹ ਬੜਾ ਚੰਗੇ ਚੋਲਸਤਾਨ ਦੇ ਵਿੱਚ ਕਰਾਸ ਹੈ, ਕਿਉਂਕਿ ਗਾਂ ਦੀ ਹਾਈਟ ਬੜੀ ਹੈ, ਥਣ ਬੜਾ ਲਾਜਵਾਬ ਹੈ, ਇਹ ਗਰਮੀ ਵੀ ਨਹੀਂ ਕਰੇਗੀ, ਦੁੱਧ ਵੀ ਇਹਦਾ ਮਜ਼ਾ ਸਾਰ ਹੋਏਗਾ, ਔਰ ਮਾਸ਼ਾਅੱਲਾ ਪਸਮਾ ਵੀ ਇੱਕ ਸਾਰੇ, ਇਹ ਨਹੀਂ ਕਿ ਦੁਬਾਰਾ ਤੁਹਾਨੂੰ ਗਾਂ ਪਸਮਾ ਵੀ ਨਹੀਂ ਕਰੇਗੀ। ਹਾਈਟ ਮੇਰੇ ਵੀਰ ਦੇਖਦੇ ਪਹਿਲਾਂ ਕੈਮਰਾ ਕਿੰਨੀ ਦੂਰ ਹੈ, ਔਰ ਜਾਨਵਰ ਦੀ ਹਾਈਟ ਦੇਖਦੀ ਪਈ ਮੇਰੇ ਵੀਰਾਂ ਨੂੰ, ਮਾਸ਼ਾਅੱਲਾ ਬਹੁਤ ਤਗੜੀ ਹਾਈਟ ਦਾ ਮਾਲਕ ਹੈ। ਇਹ ਨਹੀਂ ਕਿ ਵੀਰ ਵੀਡੀਓ 'ਚ ਵੇਖਣ ਕਦ ਕੁਛ ਦਿਸਦਾ ਹੋਵੇ, ਉੱਤੇ ਆ ਕੇ ਵੇਖਣ ਅਤੇ ਕਦ ਛੋਟਾ ਲੱਗੇ, ਕਦੇ ਕੋਈ ਗੱਲ ਉਹ ਨਹੀਂ ਰਹਿਣ ਦੇਈਦੀ, ਤਸੱਲੀਆਂ ਕਰਾਈਦੀਆਂ ਨੇ ਭਰਾਵਾਂ ਦੀਆਂ। ਜਿੰਨਾ ਦੁੱਧ ਬਾਈ ਤੋਂ ਗਾਲੀ ਕਰਦੀ ਪਈ ਵੈੜ, ਕੋਈ ਜਨਾਬੇ ਲਈ ਇਹ ਨਹੀਂ ਕਿ ਮਸ਼ੀਨਾਂ 'ਤੇ ਚੁੱਪਣ ਵਾਲੀਆਂ ਹੋਣ, ਲੱਤਾਂ ਮਾਰਨ ਮਸ਼ੀਨਾਂ ਤੋਂ ਬਗੈਰ, ਕਿਉਂਕਿ ਉਹਨਾਂ ਨੂੰ ਆਦਤ ਪਈ ਹੁੰਦੀ। ਇਹ ਜਾਨਵਰ ਕਰਦਾ ਭਾਈ ਦਾ ਝਟਕਾ ਮੌਲ ਦੇ, ਉਹ ਵੱਛੀ ਵੀ ਪਿਛਲੇ ਸੂਏ ਦੇ ਵਿੱਚ ਨਜ਼ਰ ਆ ਰਹੀ ਵਾ, ਉਹ ਆਪਣਾ ਬੱਚੇ ਦੇ ਪਰਲੇ ਮਣੇ ਖੜੀ, ਔਰ ਬੱਚੇ ਨੂੰ ਵੀ ਦੁੱਧ ਐਂਡ 'ਤੇ ਵਿਖਾਵਾਂਗੇ, ਹਰ ਗੱਲ ਦੀ ਤਸੱਲੀ ਕਰਾ ਦਿੱਤੀ ਉਹਨਾਂ ਲੈ, ਇੱਥੇ ਲੈ ਪਾਈ ਇੱਥੇ ਬਾਟੀਆਂ ਨੇ, ਔਰ ਠੰਡਾ ਕਰਕੇ ਆਇਆ ਮੇਰੇ ਵੀਰ, ਦੇਖ ਲੈਣ ਦੇਸ਼ਕਾ ਬਿਲਕੁਲ ਖਾਲੀ ਹੈ, ਇਹ ਖਾਲੀ ਹੈ ਦੇਸ਼ਕਾ, ਗੱਡੀਆਂ ਮਾਰਾਂਗਾ ਵੀਰਾਂ ਦੇ ਸਾਹਮਣੇ, ਤਸੱਲੀਆਂ ਭਰਾਵਾਂ ਨੂੰ ਕਰਾਵਾਂਗਾ। ਬਿਸਮਿਲ੍ਲਾਹ ਰਹਿਮਾਨ ਰਹੀਮ। ਇਹ ਮੇਰੇ ਭਰਾ ਵੇਖ ਲੈ, ਇਹ ਜਨਾਬ ਬਾਲਟੀ ਦੂਸਰੀ, ਇਹ ਪਹਿਲੀ, ਇਹ ਜਨਾਬ ਦੂਸਰੀ, ਦੁੱਧ ਬਿਲਕੁਲ ਠੰਡਾ ਹੋ ਜਾਏਗਾ ਉਦੋਂ ਮੀਣਾਂਗੇ। ਇਹ ਇਹ ਵੇਖਦੇ ਪਏ ਨਾ ਮੇਰੇ ਭਰਾ ਝੱਗ ਮਾਰ ਮਾਰ ਕੇ, ਇਹ ਹੁਣ ਦੁੱਧ ਦੀ ਝੱਗ ਨਹੀਂ ਰਹਿ ਗਈ, ਬਿਲਕੁਲ ਠੰਡਾ ਦੁੱਧ ਹੋ ਗਿਆ, ਨਾਲੇ ਵਾਈਟ ਦੁੱਧ ਸਫੈਦ ਹੈ, ਗਾੜਾ ਇੰਨਾ ਕਿ ਜਿਵੇਂ ਮੱਝ ਦਾ ਹੁੰਦਾ, ਕਿਉਂਕਿ ਮੇਰੇ ਵੀਰਾਂ ਨੂੰ ਪਤਾ ਹੈ ਕਿ ਗਾਵਾਂ ਜਿਹੜੀਆਂ ਹੈਗੀਆਂ ਨੇ ਪਿਓਰ ਫਰੀਜੀਅਨ ਜਾਂ ਪਿਓਰ ਜੱਸੀ, ਉਹਨਾਂ ਦਾ ਦੁੱਧ ਪਤਲਾ ਹੁੰਦਾ ਹੈ, ਜਿਹੜੀ ਉਹਦੀ ਕਰਾਸ ਦੇ ਵਿੱਚ ਉਹਨਾਂ ਦੁੱਧ ਵੀ ਮੱਝਾਂ ਰੰਗਾ ਹੁੰਦਾ, ਔਰ ਜਾਨਵਰ ਗਰਮੀ ਗੁਰਮੀ ਨਹੀਂ ਖਾਂਦਾ। ਇਹ ਦੇਖਦੇ ਪਿਓ ਮੇਰੇ ਵੀਰਾਂ ਦੇ ਸਾਹਮਣੇ ਗੜਵੀ, ਇਹ ਜਨਾਬ ਇੱਕ, ਮਾਸ਼ਾਅੱਲਾ ਇਹ ਦੋ, ਮਾਸ਼ਾਅੱਲਾ।
दो ऐ जनाब तीन माशाल्लाह तीन ऐ जनाब चार चार बस कोई नहीं कोई अते इत विचो करो चार ऐ जनाब पांच ऐ मेरे वीर देख लैन छे माशाल्लाह ऐ सत माशाल्लाह ऐ अठ ऐ नौ ऐ दस ऐ ग्यारह चो थोड़ा जा काटे और विखा देंगे भाई ये चौक ना बस ठीक है भाई ना रहने दो ग्यारह बच्चन चुन थोड़ा जा काटे बच्ची नु छड़ बच्ची नु छड़ है नींबू तरह नु छड़ गई मेरे वीर देख ला ना और आ कर अतार मार के तली दे विखा दे जनाब मेरे वीर सामने आ गया जानवर दी तसलियां करा दी जनाब भाई चला अस्सलाम वालेकुम भाई जान की हाल चाल है भाई जान नाम की है जी ना जी मोहम्मद अशरफ भाई मोहम्मद अशरफ की जी सारी मुलाकात है पहली बार की जी गल करनी जिंदे जना तेन शेख बावे दा मेनू आ गया ये वाकई आप पहला सुआ के करे ए जी पहले सुए दी ओ बच्ची खड़ी जंदी अच्छा जी दूजा सुआ सुई होना दूजे सुए दी कितने दिन दी सुई होएगा इनो जी घट तो घट वे 15 तो 16 17 दिन होगा मंदे 16 17 दिन 20 दिन तो घट है तक असी दूध खुला छड़ी जन्ने आ ਤੁਹਾਡੇ ਸਾਹਮਣੇ ਚੋਇਆ ਵੀ ਬੱਚੀ ਵੀ ਚੁੰਦੀ ਪਈ ਏ ਬਿਲਕੁਲ ਸਾਨੂੰ ਵੇਚਣ ਦਾ ਸ਼ੌਕ ਹੋਣੀ ਸੀ ਅੱਛਾ ਜੀ ਤੇ ਸੁਣਨ ਤੋਂ ਪਹਿਲੇ ਸਾਨੂੰ ਦਾ ਮੁੱਲ ਵੀ ਬਹੁਤ ਜ਼ਿਆਦਾ ਲੱਗਿਆ ਅੱਛਾ ਜੀ ਇਹ ਤਿੰਨ ਤੋਂ ਬਾਅਦ ਸਾਨੂੰ ਮੁੱਲ ਲੱਗਦਾ ਰਹਿੰਦਾ ਅੱਛਾ ਤਿੰਨ ਤੋਂ ਬਾਅਦ ਹੁਣ ਪੱਕਾ ਜਾਂ ਪ੍ਰਾਮ ਮੁੱਲ ਦੱਸਣਾ ਕਿ ਸਾਡਾ ਵੇਚਣ ਤੇ ਜ਼ਿਹਨ ਨਹੀਂ ਸੀ ਉਹਲੇ ਸਾਨੂੰ ਕੋਈ ਥੋੜੀ ਜ਼ਰੂਰਤ ਹੈ ਸਾਡੀ ਮੁੱਲ ਦੀ ਨਹੀਂ ਕਰਦੀ ਹੈਗੀ ਇਸ ਵਾਸਤੇ ਹੁਣ ਜਿਹਨ ਬਣਾਇਆ ਵਿਚੋਂ ਤੇ ਹੁਣ ਜਿਹੜਾ ਆਪਾਂ ਸੁਆਇਆ 22 ਲੀਟਰ ਦੁੱਧ ਬਣਦਾ ਹੈ ਨਹੀਂ ਜੀ ਆਪਾਂ ਟਾਈਮ ਤੋਂ ਟਾਈਮ 20 ਲੀਟਰ ਦੀ ਆਪਣੀ ਬਾਣ ਹੋਵੇਗੀ ਬਾਣ ਹੋਵੇਗੀ ਹਾਂਜੀ ਦੁੱਧ ਜ਼ਿਆਦਾ ਗਾਂ ਕੋ ਲੇਕਿਨ ਆਪਾਂ 20 ਦੀ ਬਾਣ 20 ਦੀ ਬਾਣ ਕਰਾਂਗੇ ਠੀਕ ਹੋ ਗਿਆ ਬੱਚਨ ਛੱਡ ਕੇ ਬੱਚਨ ਛੱਡ ਗਏ ਠੀਕ ਹੋ ਗਿਆ ਭਾਈ ਜਾਨ ਥਣ ਦੀ ਪਿੱਛੇ ਦੀ ਹਰ ਗੱਲ ਹਰ ਚੀਜ਼ ਦੀ ਆਪਣੀ ਗਾਰੰਟੀ ਹੋਵੇਗੀ ਕੋਈ ਗਿਲਾ ਸ਼ਿਕਵਾ ਹੋਵੇ ਆਪਾਂ ਤਾਬੇਦਾਰ ਤਾਬੇਦਾਰ ਪੱਕਾ ਜਾਂ ਮੁੱਲ ਕਰਦੇ ਜਿਹੜੀ ਆਪਾਂ ਵੇਚਣੀ ਪੱਕਾ ਜਾਂ ਮੁੱਲ ਇਹਦਾ ਇਹ ਵੀ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ ਹਾਂਜੀ ਲੇਕਿਨ ਆਪਾਂ ਇਨਸ਼ਾਅੱਲਾ 80 ਦੀ ਗਾਂ ਦੇ ਦੇ ਅਸੀਂ ਕਿੰਨੇ 80 280 ਦੀ 280000 ਦੀ ਆਪਾਂ ਗਾਂ ਦੇ ਦਿਆਂਗੇ ਹਾਂਜੀ 280 ਦੇ ਵਿੱਚੋਂ ਕੋਈ ਪ੍ਰਾਕ ਕਮੀ ਪੇਸ਼ੀ ਕੋਈ ਪਿਆਰ ਕਮੀ ਪੇਸ਼ੀ ਹੁਣ ਵੇਲੋ ਜੀ ਗਾਂ ਵਾਲੇ ਵੇਲੋ ਗਾਂ ਤਾਂ ਮੇਰੀ 3 ਤੋਂ ਬਾਹਰ ਵਾਲੀ ਹੈ ਯਾਰ ਲੇਕਿਨ ਇਹ ਵੀ ਪਿਆਰ ਮੁਹੱਬਤ ਕਰ ਲਾਂਗੇ ਜੇ ਕੋਈ ਪ੍ਰਾਕ ਖਰੀਦੇਗਾ ਤਾਂ ਇਨਸ਼ਾਅੱਲਾ ਮੇਰੀ ਕੋਸ਼ਿਸ਼ ਇਹੀ ਹੈ ਹਾਂਜੀ ਵੀ ਅਲਹਮਦੁਲਿਲਾ ਕੋ ਬੰਦਾ ਇਹਨੂੰ ਰੱਖਣ ਵਾਲਾ ਅੱਛਾ ਜੀ ਇਹ ਮੇਰਾ ਦਿਲੀ ਸ਼ੌਕ ਹੈ ਕਿ ਰੱਖਣ ਵਾਲਾ ਲਵੇ ਰੱਖਣ ਵਾਲਾ ਬੰਦਾ ਲਵੇ ਅੱਲਾ ਦੇਖੋ ਨਾ ਚੰਗੇ ਲਫ਼ਜ਼ਾਂ ਨਾਲ ਯਾਦ ਕਰੇਗਾ ਤੇ ਕਿਸੇ ਭਰਾ ਤੋਂ ਕੋਈ ਚੀਜ਼ ਲਈ ਬੜੀ ਗੱਲ ਹੈ ਹਾਂਜੀ ਇਹ ਜਨਾਬ ਮੇਰੇ ਭਰਾ ਦੇਖਦੇ ਪਏ ਨੇ ਬਾਈ ਕਹਿੰਦਾ ਹੈ ਕਿ ਰੱਖਣ ਵਾਲਾ ਜਿਹੜਾ ਵੀ ਭਾਈ ਲੈ ਗਿਆ ਉਹ ਯਾਦ ਕਰੇਗਾ ਔਰ 22 ਲੀਟਰ ਦੁੱਧ ਦਿਵਾਉਂਦੇ ਨੇ 20 ਲੀਟਰ ਦੀ ਸਾਡੀ ਬਾਹ ਨੇ ਤਸਲੀਆਂ ਨਾਲ ਜਾਨਵਰ ਦਿਖਾ ਦਿੱਤਾ ਅਗਰ ਅੱਜ ਵਾਲੀ ਵੀਡੀਓ ਪਸੰਦ ਆਂਦੀ ਕੋਈ ਮੇਰਾ ਬੱਚੀ ਖਾ ਲਓ ਬੱਚੀ ਦੁੱਧ ਲੈ ਲਓ ਬੱਚੀ ਰੱਜੀ ਕੋਈ ਮੇਰਾ ਭਰਾ ਇਹ ਜਾਨਵਰ ਖਰੀਦਣਾ ਚਾਹੁੰਦਾ ਤੇ ਆਪਣੇ ਬਾਈ ਦਾ ਰابطਾ ਨੰਬਰ ਲੈ ਸਕਦੇ ਹੋ 03022 ਜੀ 4029695 ਜੀ ਔਰ ਜਾਨਵਰ ਨਿੱਬੂ ਤਰ੍ਹਾਂ ਨੁਚੜ ਗਿਆ ਹੈ ਔਰ ਅਗਰ ਮੇਰੀ ਵੀਡੀਓ ਪਸੰਦ ਆਵੇ ਲਾਈਕ ਸ਼ੇਅਰ ਕਮੈਂਟ ਔਰ ਚੈਨਲ ਸਬਸਕ੍ਰਾਈਬ ਕਰਨਾ ਨਹੀਂ ਦੋਸਤੋ ਤੁਲਨਾ ਔਰ ਅੱਜ ਦੀ ਵੀਡੀਓ ਨਾਲ ਆਪਣੇ ਮੇਜ਼ਬਾਨ ਮੁਹੰਮਦ ਜੁਏ ਨੂੰ ਦੇਣੀ ਇਜਾਜ਼ਤ ਅੱਲਾ ਨਿਗਹਿਬਾਨ ਪਾਕਿਸਤਾਨ ਜ਼ਿੰਦਾਬਾਦ